सत श्री अकाल जी, तुसी देख रहे हो शनकाटा टीवी ते मैं गुरप्रीत कौर। दोस्तों जिवें कि तुहानू पता ही है कि 2022 दीआं चोणां नेड़े आ रहीआं ने, जिस नूं मद्देनज़र रखते हुए मेरे कोल कुछ अजिहे सवाल हन जिन्हां दे जवाब देण लई मेरे नाल स्टूडियो तों हाज़र ने गुरप्रीत सिंह रंधावा जी। सो इस एपीसोड दे विच मैं गुरप्रीत सिंह रंधावा दा स्वागत करदी हां। थैंक यू जी गुरप्रीत। हाँ जी सर, सब तों पहलां मैं तुहाडे तों इह पुछणा चाहुंदी हां कि कांग्रेस सरकार विच सीएम चरणजीत सिंह चन्नी नूं बनाया गया ते तुसी इहनां नूं किवें देखदे हो? देखो जी मैम, चरणजीत चन्नी नूं सीएम बनाया गया, वधिया गल आ। एक वधिया पक्ष भी इहदा हैगा आ जी, किते एक बजुर्ग नेता ते किते एक यंग ने बंदे नूं एक मौका मिलना है ना, वह भी एक जे आपां गल करिए दलित भाईचारे दे लोकां वल्लों जे गल करिए तां थोड़ी जी वधिया भी लगदी है इह गल जी। बिल्कुल, वी एक यंग जनरेशन दे मुंडे नूं, मतलब मुंडा ही कह सकदे आ जी जी जी, है ना। ते कुछ आस जरूर बजदी आ पंजाब दे विच वी कुछ चंगा होण दी, चंगा करन दी, है ना। कुछ वधिया तरीके नाल कुछ वधिया होऊगा पंजाब दे विच, शायद पंजाब च वी नायक वाला सीन मूहरे आ जावे, जिवें कि उह फिल्म आई सी नायक जिहदे विच अनिल कपूर एक दिन दा सीएम बनाया गया सी, तां उहनां नाल हार बदल दित्ती सी, कुछ चेंज कर लैंदा। हो सकदा वी इहनां कोल 3 महीने हैगे, शायद 3 महीने च कुछ ना कुछ जरूर चेंज हो जी। सर तुहानूं की लगदा है कि चरणजीत सिंह चन्नी नूं दलित कहना सही है जां फिर इहनां नूं गरीबां दा सीएम कहा जावे? मैम देखो, दलित कहना भी ठीक नहीं, ठीक है जी। गरीबां दा सीएम कहना लगभग वह भी कितना ना कितने मैनूं लगता ठीक नहीं, क्योंकि मेन चीज़ गल की है भी जिहड़ा सीएम है ना, सीएम दी जिहड़ी योग्यतावां नहीं, असीं वह नहीं देखते। बिल्कुल ठीक है जी, असं यही गल कर दें भी दलित भाईचारे का हो गया जां एक नीवी कास्ट हो गई जां उच्ची कास्ट, कास्टां नहीं मैटर करदी, कम मैटर करदे ने तुहाडा कम की बोलदा आ। चरणजीत चन्नी हुण की कम करदा आ, की कैप्टन अमरिंदर सिंह नालों वखरा करदा आ, ठीक है जी, जिहड़ा कि 90 दिनां दे अंदर अंदर आपणे पंजाब दी नुहार बदलण दी कोशिश करे, तां जो लोकां नूं पता लगे वाकई वी इह सीएम ने कुछ ना कुछ कीता आ। तो जो 90 दिनों वास्ते सीएम बनाना, मैंने लगता कितना कितने पंजाब सरकार लिए थोड़ी जी टेढ़ी खीर साबित जरूर होने वाली है, क्योंकि 90 दिनों की काम करेंगे, क्योंकि 90 दिनों के हूँ तो लगभग इन्होंने दौरे शुरू होए हरिमंदर साहब मत्था टेकन के, गुरुद्वारा साहब, मैंने लगता 20 दिन तक इन्होंने इतने खज्जल कर लेने, है ना, भी हाँ जी इधर मत्था टेकन चल गया, उधर मत्था टेकन चल गया, पर काम पता नहीं कदों करेंगे, ठीक है जी। एक गल करते भी पंजाब 9 बजे तो पहला जिन्हें सरकारी दफ्तर 9 बजे शुरू हो, चलो एक चंगी चीज भी है जी, 9 बजे सरकारी दफ्तर शुरू हो जाए, पर जी ਦਫ਼ਤਰਾਂ 'ਚ ਕਰਪਸ਼ਨ ਹੁੰਦੀ ਆ ਜੀ, ਉਹ ਕੌਣ ਦੂਰ ਦੂਰ ਕਰੂ? ਬਿਲਕੁਲ ਜੀ, ਗਰੀਬ ਦੀ ਗੱਲ ਕੀਤੀ ਤੁਸੀਂ, ਇਹਨਾਂ ਨੇ ਆਉਂਦੇ ਸਾਰੀ ਗਰੀਬਾਂ ਦੇ ਲਈ ਪੈਕੇਜ ਐਲਾਨ ਕਰਨੇ ਸ਼ੁਰੂ ਕਰਤੇ, ਗਰੀਬਾਂ ਦੇ ਲਈ ਰਾਸ਼ਨ ਫ੍ਰੀ, ਗਰੀਬਾਂ ਦੇ ਲਈ ਬਿਜਲੀ ਫ੍ਰੀ, ਗਰੀਬਾਂ ਦੇ ਲਈ ਆਹ ਫ੍ਰੀ, ਗਰੀਬਾਂ ਦੇ ਲਈ ਉਹ ਫ੍ਰੀ, ਓਕੇ ਤੁਸੀਂ ਗਰੀਬਾਂ ਦੇ ਲਈ ਫ੍ਰੀ ਕਰਤਾ, ਜਿਹੜੇ ਲੋਕ ਟੈਕਸ ਕਰਦੇ ਨੇ, ਟੈਕਸ ਭਰਦੇ ਨੇ, ਮਿਡਲ ਕਲਾਸ ਲੋਕ ਜਿਹੜੇ ਜਿਹੜੇ ਕੋਰੋਨਾ ਮਹਾਮਾਰੀ ਦੇ ਵਿੱਚ ਵੀ ਬਹੁਤ ਪੀਸੇ ਹੋਏ ਨੇ, ਉਹ ਕਿੱਥੇ ਜਾਣਗੇ? ਬਿਲਕੁਲ ਜੀ, ਠੀਕ ਹੈ ਜੀ, ਜਿਹੜੇ ਬੰਦੇ ਨਾ ਤਾਂ ਰਾਸ਼ਨ ਲੈ ਸਕਦੇ ਕਿਸੇ ਕੋਲੋਂ, ਠੀਕ ਹੈ ਜੀ, ਜੇ ਰਾਸ਼ਨ ਲੈਂਦੇ ਤਾਂ ਉਹਦੀ ਫੋਟੋ ਖਿੱਚ ਕੇ ਪਾ ਦਿੰਦੇ ਵੀ ਇਹਨਾਂ ਰਾਸ਼ਨ ਦਿੱਤਾ ਹੋਇਆ ਆ, ਠੀਕ ਹੈ ਜੀ, ਨਾ ਵਿਚਾਰੇ ਉਹ ਬਿੱਲ ਤਾਰਨ 'ਚ ਅਸਮਰਥ ਹੁੰਦੇ ਨੇ, ਨਾ ਕੁਛ ਹੋਰ ਚੀਜ਼ ਸਮਰਥ। ਪਰ ਸਰ ਇੱਥੇ ਮੈਂ ਤੁਹਾਡੀ ਇੱਕ ਗੱਲ ਟੋਕਣਾ ਚਾਹਾਂਗੀ, ਤੁਹਾਨੂੰ ਕੀ ਲੱਗਦਾ ਹੈ ਜਦਕਿ ਤੁਸੀਂ ਸ਼ਾਇਦ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਏਗੀ ਕਿ ਸੁਖਬੀਰ ਬਾਦਲ ਚਰਨਜੀਤ ਚੰਨੀ ਨੂੰ ਸਵਾਲ ਪੁੱਛਦੇ ਨੇ ਕਿ ਆਪਾਂ ਮਤਲਬ ਕਿ ਸਰਕਾਰ ਨੇ, ਕਾਂਗਰਸ ਸਰਕਾਰ ਨੇ ਕੀ ਕੁਛ ਹੁਣ ਤੱਕ ਕੀਤਾ, ਜਦਕਿ ਉਹਨਾਂ ਨੂੰ ਕੋਈ ਜਵਾਬ ਨਹੀਂ ਸੀ ਆ ਰਿਹਾ, ਉਹ ਕੁਝ ਸਹੀ ਜਵਾਬ ਨਹੀਂ ਸੀ ਦੇ ਰਹੇ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਮੈਮ ਦੇਖੋ ਜੀ, ਜੇ ਉਹ ਗੱਲ ਉਹ ਵੀਡੀਓ ਜਿਹੜੀ ਆ ਕਾਫੀ ਪੁਰਾਣੀ ਹੈ, ਜਿਹਦੇ ਵਿੱਚ ਪੈਚ ਵਰਕ ਦੀ ਗੱਲ ਕਰਦੇ, ਬਿਲਕੁਲ ਜੀ, ਠੀਕ ਹੈ ਜੀ, ਜੇ ਮੈਂ ਗੱਲ ਕਰਾਂ ਸੁਖਬੀਰ ਬਾਦਲ ਦੇ ਬਾਰੇ ਗੱਲ ਕਰਾਂ, ਸੁਖਬੀਰ ਬਾਦਲ ਨੇ ਤਾਂ ਪਾਣੀ 'ਚ ਬੱਸਾਂ ਵੀ ਚਲਾਤੀਆਂ ਜੀ, ਸੁਖਬੀਰ ਬਾਦਲ ਨੇ ਤਾਂ ਪਤਾ ਨਹੀਂ ਕਿੰਨਾ ਕੁ ਝੂਠ ਬੋਲਿਆ ਪੰਜਾਬ ਦੇ ਵਿੱਚ, ਜਿਹੜਾ ਅਜੇ ਤੱਕ ਵੀ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਪਰ ਸਰ ਕਾਂਗਰਸ ਸਰਕਾਰ ਦੇ ਵਿੱਚ ਸੀਐਮ ਕੈਪਟਨ ਨੇ ਵੀ ਤਾਂ ਬਹੁਤ ਜ਼ਿਆਦਾ ਝੂਠੇ ਲਾਰੇ ਲਾਏ ਸੀਗੇ। ਮੈਡਮ ਕੈਪਟਨ ਅਮਰਿੰਦਰ ਸਿੰਘ ਦਾ ਉਹ ਹੱਦ ਪਾਰ ਕਰਕੇ ਨਾ, ਮਤਲਬ ਜੇ ਅੱਜ ਕੱਲ੍ਹ ਲੋਕ ਇਹ ਗੱਲ ਕਹਿੰਦੇ ਨੇ ਵੀ ਪੋਲੀਟਿਕਸ 'ਚ ਆਉਣਾ ਤਾਂ ਸੁਖਬੀਰ ਬਾਦਲ ਅਤੇ ਕੈਪਟਨ ਅਮਰਿੰਦਰ ਸਿੰਘ ਤੋਂ ਵੱਧ ਗੱਪੀ ਹੋਵੋਗੇ ਤਾਂ ਹੀ ਤੁਸੀਂ ਸਕਸੈਸਫੁਲ ਹੋਵੋਗੇ। ਪਰ ਸਰ ਗੱਪੀ ਤਾਂ ਆਪਣਾ ਸਿੱਧੂ ਵੀ ਸੀਗਾ। ਮੈਮ ਦੇਖੋ, ਸਿੱਧੂ ਨੇ ਹਜੇ ਗੱਪ ਉਹਦੀ ਚੱਲਣ ਨਹੀਂ ਨਾ ਦਿੱਤੀ ਕਿਸੇ ਨੇ। ਉਹ ਕਹਿੰਦੇ ਨੇ, ਕਹਿੰਦੇ ਮੰਗਣੀ ਜਦੋਂ ਮੰਗਣੀ ਸੀਗੀ ਉਦੋਂ ਜਾਖੜ ਨੂੰ ਦਿਖਾਤਾ ਤੇ ਸ਼ਗਨ ਵਾਰੀ ਕਿਸੇ ਹੋਰ ਨੂੰ ਦਿਖਾਤਾ। ਅਸਲ 'ਚ ਮੈਂ ਤੁਹਾਨੂੰ ਗੱਲ ਦੱਸਦਾ ਕੀ ਹੋਇਆ ਆ, ਜਦੋਂ ਨਾ ਇਹ ਸ਼ੁਰੂ ਹੋਈ ਹੈ ਨਾ ਚੀਜ਼ ਵੀ ਕੈਪਟਨ ਸਾਹਿਬ ਨੂੰ ਲਾਓ ਸਰਕਾਰ ਤੋਂ ਲਾ ਕੇ ਉਸ ਤੋਂ ਬਾਅਦ ਕੁਛ ਆਪਾਂ ਹੋਰ ਚੀਜ਼ ਕਰੀਏ, ਅਸਲ 'ਚ ਹੋਇਆ ਕੀ ਸੀਗਾ, ਅਸਲ 'ਚ ਨਾ ਇੱਕ ਨਵੀਂ ਰਾਜਨੀਤੀ ਸ਼ੁਰੂ ਕੀਤੀ ਗਈ ਕਿ ਆਪਾਂ ਸੀਐਮ ਜਾਖੜ ਨੂੰ ਬਣਾ ਦਈਏ, ਆਪਾਂ ਸੀਐਮ ਰੰਧਾਵਾ ਨੂੰ ਬਣਾ ਦਈਏ, ਆਪਾਂ ਸੀਐਮ ਚੰਨੀ ਨੂੰ ਬਣਾ ਦਈਏ ਜਾਂ ਸਿੱਧੂ ਨੂੰ ਬਣਾ ਦਈਏ। ਅਸਲ ਗੱਲ ਕੀ ਸੀ, ਇਸ ਟਾਈਮ ਗੱਲ ਸੀਗਾ ਬਿੱਲੀ ਦੇ ਗਲ 'ਚ ਘੰਟੀ ਬੰਨੂ ਕੌਣ ਤੇ ਬੱਜੂ ਕਿਹਦੇ। ਹੁਣ ਅਸਲ 'ਚ 90 ਦਿਨ ਹੈਗੇ ਨੇ,
90 दिन सरकार च लड़ी 90 दिनों के हम दसो तुम कौन की करूँ जे 90 दिन सिद्धू को कुछ ना होंगे तो प्रॉब्लम सी जाखड़ के कोलों होंगे तो प्रॉब्लम सी इन्होंने एक नवी गेम खेली एक दलित चेहरा लिया के दिखाया ना भी दलित चेहरा असं लैके आए हैं इन्होंने वो गेम खेली भी आप की करते हैं लोगों को एक दलित चेहरा दे दिए क्योंकि लोग दलित बाद च कहते हैं पहला सरकार कहदियां ने पर सर आम आदमी पार्टी ने भी तो यह किया कि जो सीएम अगला सीएम होगा वो भी दलित नाल संबंधित होगा बाद ही गल करिए क्योंकि उन्होंने तो अपना मेन सीएम ही नहीं अनाउंस किया दलित रखना कि रखना उन्होंने को तो सीएम है नहीं कैप्टन वांगू थोड़ी भी चार चार सीएम लिए बैठे ने जी ठीक है ना एक एक दिन चाहिए चार चार सीएम बदलने देखे कि नहीं अभी तक जिंदगी कभी हो दिन सवेरे जाखड़ साहब ने दोपहर रंधावा साहब ने तो शाम जी मेन शगन जिन्हू पैना चरणजीत चन्नू पै गया जी जी ठीक है ना सरकार एक कुछ काम सरकार होंदिया ने सिद्धू कैप्टन अमरिंदर सिंह करके कर सकते हैं नुमाइंदे ने किसानी अंदोलन दे बारे गल नहीं कीती पर सत्ता भी चाहते जा कह लो जा फिर अपने अहुदे ते संभालदे हुए कह लो चरणजीत चन्नी ने किसानां दे बारे जिहड़ी गल कीती है ओह राग अलाप रहे ने ओहदे बारे तुसीं की कहना चाहोगे अजिहा की कारण है देखो जी मेन चीज गल की है 2022 दे विच ना किसानी अंदोलन जी तय कर सकदा आ भी हां वी सरकार पंजाब च किहदी बणनी जी ठीक है जी हुण पंजाब सरकार दे विच इन्ना रुतबा इन्ना ओह है नहीं सी भी इह किसानां नाल सिद्धी जा के गल कर लैणा क्योंकि कैप्टन अमरिंदर सिंह कुछ ओदी गल्लां करदे ने क्योंकि उहनां दे घरां दे बाद खुर धरने लगे होए पर किसानां ने तां किहा सी कि असीं राजनीति दे किसी भी नुमाइंदे दे जां सियासी लीडर साडे अंदोलन विच शामिल नहीं होण पर उहनां ने स्टेज साझी करन लई किहा सी उत्थे जा के जनता च बैठण लई थोड़ी किहा सी मना कीता सी जी उत्थे चाहे कोई कांग्रेसी आ चाहे कोई अकाली आ चाहे कोई बीजेपी चाहे कोई बीएसपी जिहड़ा मर्जी आवे जी पर बैठे संगत दे विच आ के ओके बैठे जनता दे विच जा के गल तां हुंदी है ना ਹੁਣ ਉੱਥੇ ਸਟੇਜਾਂ ਤੇ ਥੋੜੀ ਇਹਨਾਂ ਚੜਨ ਦੇਣਾ ਜੀ ਠੀਕ ਹੈ ਜੇ ਤੁਸੀਂ ਅੰਦੋਲਨ 'ਚ ਗਏ ਹੀ ਨਹੀਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਆਹ ਕਰ ਦਾਂਗੇ ਅਸੀਂ ਉਹ ਕਰ ਦਾਂਗੇ ਤਾਂ ਗੱਲਾਂ ਹੀ ਹੁੰਦੀਆਂ ਨੇ ਠੀਕ ਹੈ ਨਾ ਕਿਉਂਕਿ 2022 ਦੇ ਵਿੱਚ ਜੋ ਇੱਕ ਸਿਸਟਮ ਆ ਨਾ ਉਹ ਸਾਰਾ ਸਰਕਾਰਾਂ ਦਾ ਜਿਹੜਾ ਹੈਗਾ ਆ ਉਹ ਤੈਅ ਕਰਨਾ ਆ ਕਾਂਗਰਸ ਆਪਣੇ ਕਿਸਾਨਾਂ ਨੇ ਜੀ ਤੇ ਇਹ ਦੇਸ਼ ਕਰਕੇ ਕਿਸਾਨਾਂ ਨੂੰ ਇੱਕ ਮਤਲਬ ਇੱਕ ਮਲਮ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਕਿਸਾਨਾਂ ਨਾਲ ਇੱਕ ਥੋੜਾ ਜਿਹਾ ਆਪਾਂ ਸੰਗਠਨ ਕਰ ਲਈਏ ਨਵਯੋ ਸਿੰਘ ਸਿੱਧੂ ਵੀ ਬੜੇ ਖੁਸ਼ ਨੇ ਵੀ ਆਪਾਂ ਇਹਨਾਂ ਨੂੰ ਚੀਜ਼ਾਂ ਕਰਾਂਗੇ ਤਾਂ ਸ਼ਾਇਦ 2022 ਦੇ ਵਿੱਚ ਅਸੀਂ ਸਰਕਾਰ ਨੂੰ ਅੱਗੇ ਲੈ ਕੇ ਸਰ ਤੁਹਾਨੂੰ ਕੀ ਲੱਗਦਾ ਹੈ ਕਿ 2022 ਦੀਆਂ ਚੋਣਾਂ ਦੇ ਵਿੱਚ ਕਾਂਗਰਸ ਆਪਣੀ ਸੱਤਾ ਸੰਭਾਲ ਸਕਦੀ ਹੈ ਸੱਤਾ ਵਿੱਚ ਆ ਸਕਦੀ ਹੈ ਦੁਬਾਰਾ ਤੋਂ ਮੈਂ ਦੇਖੋ ਜੀ ਪਹਿਲਾਂ ਤਾਂ ਮੈਂ ਨਾ ਗੱਲ ਕੈਪਟਨ ਅਮਰਿੰਦਰ ਸਿੰਘ ਦੀ ਕਰਾਂ ਜੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੱਲ ਕਹੀ ਵੀ ਮੈਨੂੰ ਬਹੁਤ ਗੁੱਸਾ ਆਇਆ ਮੈਨੂੰ ਬੜਾ ਰੋਸ ਆ ਵੀ ਮੇਰੀ ਬੇਇੱਜ਼ਤੀ ਹੋਈ ਆ ਜੀ ਮੇਰੇ ਨਾਲ ਚੰਗਾ ਨਹੀਂ ਕੀਤਾ ਮੇਰੀ ਬਹੁਤ ਇਹਨਾਂ ਨੇ ਇੱਕ ਮਨਮਾਨਹਾਨੀ ਕੀਤੀ ਹੈ ਕਿ ਮੈਨੂੰ ਸੀਐਮ ਤੋਂ ਲਾ ਕੇ ਜੀ ਵੀ ਮੇਰੇ ਵਾਸਤੇ ਉਹ ਬਹੁਤ ਇੱਕ ਦੁਖਦ ਗੱਲ ਆ ਤੇ ਮੈਂ ਕਿ ਕੈਪਟਨ ਸਾਹਿਬ ਨੂੰ ਇਹ ਗੱਲ ਜ਼ਰੂਰ ਪੁੱਛਣਾ ਚਾਹਾਂ ਕੈਪਟਨ ਸਾਹਿਬ ਜਿੱਦਣ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਤੁਸੀਂ ਇਹ ਗੱਲ ਕਹੀ ਸੀ ਕਿ ਪੰਜਾਬ 'ਚੋਂ ਮੈਂ ਨਸ਼ਾ ਖਤਮ ਕਰ ਦੂੰਗਾ ਪੰਜਾਬ ਦੇ ਵਿੱਚੋਂ ਮੈਂ ਬੇਰੁਜ਼ਗਾਰੀ ਖਤਮ ਕਰ ਦੂੰਗਾ ਪੰਜਾਬ ਦੇ ਵਿੱਚ ਮੈਂ ਨਵੀਂ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੂੰਗਾ ਉੱਦਣ ਉਹ ਮਜ਼ਾਕ ਨਹੀਂ ਸੀ ਉਹ ਉਦੋਂ ਤੁਸੀਂ ਪੂਰੇ ਪੰਜਾਬ ਦੇ ਕਿਸਾਨਾਂ ਦੇ ਨਾਲ ਤੁਸੀਂ ਖਿਲਵਾੜ ਨਹੀਂ ਕੀਤਾ ਪੰਜਾਬੀਅਤ ਨਾਲ ਖਿਲਵਾੜ ਨਹੀਂ ਕੀਤਾ ਉਦੋਂ ਤੁਸੀਂ ਝੂਠੀਆਂ ਸੋਹਾਂ ਖਾ ਕੇ ਠੀਕ ਹੈ ਗੁਰੂ ਗ੍ਰੰਥ ਸਾਹਿਬ ਦੀਆਂ ਗੁਟਕਾ ਸਾਹਿਬ ਦੀਆਂ ਝੂਠੀਆਂ ਸੋਹਾਂ ਖਾ ਕੇ ਤੁਸੀਂ ਉਹ ਹਾਲ ਕੀਤਾ ਗਰੀਬਾਂ ਨੂੰ ਤੁਸੀਂ ਘਰ 'ਚ ਰੋਟੀ ਦੇਈ ਜਾਂਦੇ ਹੋ ਜੀ ਠੀਕ ਹੈ ਪਰ ਜਿਹੜੇ ਟੀਚਰਸ ਨੇ ਜੀ ਜਿਹੜੇ ਆਪਣੀ ਰੀੜ੍ਹ ਦੀ ਹੱਡੀ ਨੇ ਜਿਹੜੇ ਗੁਰੂ ਨੇ ਉਹਨਾਂ ਤੇ ਡਾਂਗਾ ਵਰਾਈਆਂ ਜਾ ਰਹੀਆਂ ਜਿੱਦ ਡਾਂਗਾ ਵਰਾਈਆਂ ਜਾ ਰਹੀਆਂ ਉਹਨਾਂ ਤੇ ਤੁਸੀਂ ਡਾਂਗਾ ਵਰਾਈ ਜਾਂਦੇ ਹੋ ਪਰ ਮੇਨ ਚੀਜ਼ ਗੱਲ ਤਾਂ ਉਹੀ ਆ ਗਈ ਨਾ ਵੀ ਜਿਹੜੇ ਤੁਸੀਂ ਜਿਹੜੇ ਬੰਦਿਆਂ ਲਈ ਤੁਸੀਂ ਕੁਝ ਕਰਨਾ ਚਾਹੀਦਾ ਤੁਹਾਨੂੰ ਉਸ ਉਹਨਾਂ ਲਈ ਕਰ ਨਹੀਂ ਰਿਹਾ ਗਰੀਬਾਂ ਲਈ ਤੁਸੀਂ ਫ੍ਰੀ ਰਾਸ਼ਨ ਵੰਡੇ ਚਲੋ ਤੁਸੀਂ ਜੂਟਾ ਦੇ ਚਲੋ ਪਰ ਜਿਹੜੇ ਪੜ੍ਹੇ ਲਿਖੇ ਉਹਨਾਂ ਲਈ ਵੀ ਤਾਂ ਕੁਝ ਦੇ ਦਿਓ ਉਹਨਾਂ ਲਈ ਵੀ ਤਾਂ ਕੁਝ ਕਰ ਦਿਓ ਪਰ ਸਰ ਸੀਐਮ ਚੰਨੀ ਨੇ ਸੱਤਾ ਵਿੱਚ ਸੱਤਾ ਸੰਭਾਲਦੇ ਆਪਣੀ ਅਹੁਦਾ ਸੰਭਾਲਦੇ ਹੋਏ ਕਿਹਾ ਕਿ ਹੁਣ ਅਫਸਰਸ਼ਾਹੀ ਜਿਹੜੀ ਉਹ ਖਤਮ ਹੋਵੇਗੀ ਤੁਹਾਨੂੰ ਕੀ ਲੱਗਦਾ ਕਿ ਖਤਮ ਹੋਵੇਗੀ ਮੈਨੂੰ ਦੱਸੋ ਅੱਜ ਤੱਕ ਤੁਸੀਂ ਅਫਸਰਸ਼ਾਹੀ ਖਤਮ ਹੋਈ ਦੇਖੀ ਨਹੀਂ ਜੀ ਤੁਸੀਂ ਕਦੇ ਵੀ ਕਿਤੇ ਸਰਕਾਰੀ ਅਫਸਰ ਨੂੰ ਮਿਲਦੇ ਹੋ ਤਾਂ ਤੁਸੀਂ ਕੀ ਕਹਿੰਦੇ ਹੋ ਸਾਬ ਅਫਸਰ ਸਾਹਿਬ ਹੀ ਕਹਿੰਦੇ ਅਫਸਰ ਸਾਹਿਬ ਕਹਿੰਦੇ ਤਾਂ ਅਫਸਰ ਦੇ ਜਦੋਂ ਜੇ ਕਿ ਤੁਸੀਂ ਜਾ ਕੇ ਬੜੇ ਔਖੇ ਹੁੰਦੇ ਸਰ ਮੇਰਾ ਕੰਮ ਨਹੀਂ ਕੀਤਾ ਤੁਸੀਂ ਉਹ ਮੇਰਾ ਕਹਿੰਦੇ ਪੂਹਣਾ ਕੋਲ ਨਹੀਂ ਨਿਕਲਦਾ ਬਿਲਕੁਲ ਜੀ ਬਿਲਕੁਲ ਕਿਸੇ ਥਾਣੇਦਾਰ ਨੂੰ ਕਿਸੇ ਐਸਐਚਓ ਨੂੰ ਕਿਸੇ ਡੀਐਸਪੀ ਸਾਹਿਬ ਨੂੰ ਜਾ ਕੇ ਤੁਸੀਂ ਇਹ ਗੱਲ ਸਵਾਲ ਪੁੱਛ ਲਓ ਉਹ ਕਹਿੰਦੇ ਪੂਹਣਾ ਕੋਣ ਹੋਵੇ ਤੂੰ ਗੱਲ ਕਰਨ ਵਾਲਾ ਹੁੰਦਾ ਕੋਣ ਜੀ ਜੀ ਬਿਲਕੁਲ ਅਕਸਰ ਉਹ ਅਫਸਰ ਸ਼ਾਹੀ ਨੂੰ ਹੀ ਬੜਾਵਾ ਦਿੰਦੇ ਨੇ ਬਿਲਕੁਲ ਜੀ ਠੀਕ ਹੈ ਜੀ ਇੱਕ ਸਰਕਾਰੀ ਬੰਦਾ ਜੀ ਠੀਕ ਹੈ ਜੀ ਇੱਕ ਪੜ੍ਹਿਆ ਲਿਖਿਆ ਬੰਦਾ ਇੱਕ ਅਨਪੜ੍ਹ ਬੰਦੇ ਨੂੰ ਸੂਟ ਮਾਰਦਾ ਜੀ ਇਹ ਅਫਸਰ ਸ਼ਾਹੀ ਤੋਂ ਹੋਰ ਕੀ ਆ ਜੀ ਬਿਲਕੁਲ ਠੀਕ ਹੈ ਜੀ ਇੱਥੇ ਪੰਜਾਬ ਦੇ ਵਿੱਚ ਮੈਂ ਦੇਖਿਆ ਪੰਜਾਬ ਦੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਪੰਜਾਬ ਦੀਆਂ ਜਿਹੜੀਆਂ
ਦੂਸਰੀਆਂ ਹੈਗੀਆਂ ਉਹ ਲੋਕ ਜਿਹੜੇ ਨੇ ਹੁਣ ਉਹ ਜਿੱਦਾਂ ਹੁਣ ਮੰਨ ਲਓ ਤੁਹਾਨੂੰ ਦੱਸਾਂ ਪਿੰਡਾਂ ਦੇ ਵਿੱਚ ਜਿਹੜੀਆਂ ਹੋਰ ਹੈਗੇ ਨੇ ਉਹ ਲੋਕਾਂ ਦੇ ਪਿੰਡਾਂ ਦੇ ਮਸਲਿਆਂ ਦੇ ਵਿੱਚ ਪਰਚੇ ਦਰਜ ਕਰਾਉਂਦੇ ਫਿਰਦੇ ਨੇ ਜੀ ਬਿਲਕੁਲ ਠੀਕ ਹੈ ਜੀ ਸਾਨੂੰ ਪਾਰਟੀਆਂ ਨੂੰ ਲੋਕਾਂ ਨੂੰ ਜੋੜਨ ਲਈ ਇਕੱਠੇ ਕੀਤਾ ਜਾਂਦਾ ਨਾ ਕਿ ਤੋੜਨ ਲਈ ਬਿਲਕੁਲ ਜੀ ਅਸੀਂ ਤੋੜ ਕੇ ਕਿਸ ਗੱਲ ਤੋਂ ਰਹੇ ਹਾਂ ਅਸੀਂ ਜੋੜਨਾ ਚਾਹੀਦਾ ਸਾਨੂੰ ਬਿਲਕੁਲ ਜੀ ਬਿਲਕੁਲ ਪਰ ਅਸਲ 'ਚ ਸਿਆਸਤ ਘੁੰਮ ਕੇ ਹੋਰ ਪਾਸੇ ਜਾ ਰਹੀ ਆ ਅਸੀਂ ਸਿਰਫ ਤੇ ਸਿਰਫ ਆਪਣਾ ਮਤਲਬ ਕੱਢਣ ਵਾਸਤੇ ਅਸੀਂ ਬਹੁਤ ਚੀਜ਼ਾਂ ਨੂੰ ਅੱਗੇ ਬੜਾਵਾ ਦੇ ਰਹੇ ਹਾਂ ਪਰ ਸਰ ਇੱਕ ਜਾਂਦੇ ਜਾਂਦੇ ਮੈਨੂੰ ਛੋਟੇ ਜਿਹੇ ਸਵਾਲ ਦਾ ਇੱਕ ਜਵਾਬ ਮੈਨੂੰ ਚਾਹੀਦਾ ਹੈ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ DSP ਕਿਸਾਨਾਂ ਤੇ ਆਪਣੀ ਵਰਦੀ ਦੀ ਤੌਂਸ ਜਮਾ ਰਹੇ ਨੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਮੈਡਮ ਜਦਕਿ ਹੁਣ ਸਾਰੇ ਹੀ ਜਿਹੜੇ ਨੁਮਾਇੰਦੇ ਨੇ ਉਹ ਕਿਸਾਨਾਂ ਦੀ ਹਮਾਇਤ ਕਰਦੇ ਹੋਏ ਨਜ਼ਰ ਆਉਂਦੇ ਨੇ ਬਟ ਇੱਕ DSP ਉਹਨਾਂ ਨੂੰ ਕਹਿ ਰਹੇ ਨੇ ਕਿ ਕੁਛ ਉਹਨਾਂ ਨੇ ਗਲਤ ਵੀ ਵਰਡ ਯੂਜ਼ ਕੀਤਾ ਕਿਸਾਨਾਂ ਵਾਸਤੇ ਜੀ ਮੈਮ ਅਕਸਰ ਹੀ ਇਹ ਚੀਜ਼ ਦੇਖਣ ਨੂੰ ਮਿਲਦੀ ਹੈ ਜਦੋਂ ਕੋਈ ਲੋਕ ਆਪਣੇ ਹੱਕਾਂ ਦੀ ਲੜਦੇ ਨੇ ਨਾ ਜੀ ਉਦੋਂ ਉਹਨਾਂ ਦੇ ਨਾਲ ਹਮੇਸ਼ਾ ਧੱਕਾ ਹੀ ਹੁੰਦਾ ਹੈ ਜੇ ਅਸੀਂ ਕਿਸਾਨੀ ਧਰਦਿਆਂ ਦੀ ਗੱਲ ਕਰੀਏ ਕਿਸਾਨਾਂ ਦੇ ਵਿੱਚ ਅੱਜ ਤੋਂ ਲੈ ਕੇ ਹੁਣ ਤੋਂ ਲੈ ਕੇ ਜਦੋਂ ਇੱਕ ਸਾਲ ਹੋ ਚੁੱਲਿਆ ਕਿਸਾਨੀ ਧਰਦਿਆਂ ਨੂੰ ਕਿਸਾਨ ਇੱਕ ਏਦਾਂ ਦਾ ਬੰਦਾ ਆ ਕਿਸਾਨ ਇੱਕ ਏਦਾਂ ਦਾ ਜੀਵ ਕਹਿ ਸਕਦੇ ਆ ਜਿਹੜਾ ਕਿ ਬੰਦਾ ਇੰਨੀ ਮਿਹਨਤ ਕਰਨ ਦੇ ਬਾਵਜੂਦ ਇੰਨਾ ਕੁਛ ਉਗਾਉਣ ਦੇ ਬਾਵਜੂਦ ਇੱਕ ਸਭ ਤੋਂ ਮੇਨ ਫਸਲਾਂ ਉਗਾਉਣ ਦੇ ਬਾਵਜੂਦ ਵੀ ਭੁੱਖਾ ਮਰ ਰਿਹਾ ਬਿਲਕੁਲ ਜੀ ਉਹਨਾਂ ਦੇ ਹੱਕਾਂ ਦੇ ਲਈ ਜੇ ਕਿਸਾਨ ਬਾਰਡਰਾਂ ਦੇ ਬੈਠੇ ਹੋਏ ਨੇ ਤੇ ਸ਼ਾਇਦ ਉਹ ਸਾਡੇ ਕਰਕੇ ਬੈਠੇ ਨੇ ਬਿਲਕੁਲ ਕਿਸੇ ਹੋਰ ਲੋਕਾਂ ਲਈ ਤੇ ਨਹੀਂ ਬੈਠੇ ਜਦੋਂ ਸਾਨੂੰ ਚੀਜ਼ਾਂ ਨਹੀਂ ਪਸੰਦ ਹੈਗੀਆਂ ਅਸੀਂ ਉਹ ਚੀਜ਼ਾਂ ਨੂੰ ਕਰਦੇ ਕਿਉਂ ਆ ਜਿਹੜੇ ਅਫਸਰਸ਼ਾਹੀ ਲੋਕ ਨੇ ਇਹ ਅਫਸਰਸ਼ਾਹੀ ਲੋਕਾਂ ਨੇ ਸਿਰਫ ਆਪਣੀ ਇੱਕ ਪੈਠ ਬਣਾਉਣ ਵਾਸਤੇ ਵੀ ਹਾਂ ਜੀ ਇਹ ਲੋ ਜੀ ਤੁਹਾਡੇ ਕਰਕੇ ਸੀਗਾ ਉਹਨਾਂ ਨੂੰ ਦੱਬ ਕੇ ਮਾਰਤੇ ਜੀ ਤੁਹਾਡੇ ਕਰਕੇ ਅਸੀਂ ਡੰਗਾ ਡਾਂਗਾ ਮਾਰਦੀਆਂ ਜੀ ਤੇ ਕੀ ਗੱਲ ਇਹਨਾਂ ਨੂੰ ਸੋਭਦੀਆਂ ਚੀਜ਼ਾਂ ਪਰ ਸਰ ਉਹ ਕਿਸਾਨਾਂ ਦੇ ਜਿਹੜੇ ਟੈਕਸ ਭਰੇ ਜਾਂਦੇ ਨੇ ਹਨਾ ਆਪਣੇ ਤੋਂ ਹੀ ਉਹ ਤਨਖਾਹਾਂ ਲੈ ਰਹੇ ਨੇ ਬਟ ਉਹ ਕਿਸਾਨਾਂ ਨੇ ਔਕਾਤ ਦੱਸਦੀ ਹੈ ਕਿ ਤੁਹਾਡੀ ਔਕਾਤ ਨਹੀਂ ਹੈ ਔਕਾਤ ਉਸ ਪਰਸਨ ਦੀ ਨਹੀਂ ਹੈਗੀ ਜਿਹੜੇ ਬਿਲਕੁਲ ਜੀ ਮੈਂ ਤੁਹਾਨੂੰ ਕਲੀਅਰ ਦੱਸਵਾਂ ਜਿੱਦਣ ਕਿਸਾਨ ਆਪਣੀ ਕਣਕ ਉਗਾਉਣੀ ਬੰਦ ਕਰਦੀ ਜੀ ਬਿਲਕੁਲ ਇਹਨਾਂ ਨੂੰ ਔਕਾਤ ਪਤਾ ਲੱਗ ਜੂ ਕਿਸਾਨਾਂ ਦੀ ਔਕਾਤ ਕੀ ਜੀ ਬਿਲਕੁਲ ਜੀ ਠੀਕ ਹੈ ਜੀ ਉਧਰ ਪਤਾ ਲੱਗਣਾ ਇਹਨਾਂ ਨੂੰ ਅਸਲੀ ਕਣਕ ਦਾ ਮੁੱਲ ਕੀ ਹੈ ਮੈਂ ਕਹਿੰਦਾ ਜਿਹੜੇ ਅਫਸਰਸ਼ਾਹੀ ਲੋਕ ਨੇ ਬੰਦ ਕਰਦੇ ਨੇ ਕਣਕ ਜੀ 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 ਬਿਲਕੁਲ ਜੀ ਠੀਕ ਹੈ ਜੀ ਉਹ ਅਡਾਨੀਆਂ ਆਬਾਦੀਆਂ ਦੇ ਘਰ 'ਚ ਜਿਹੜੀ ਕਣਕ ਬੀਜੀ ਹੋਈ ਆ ਉਹਨਾਂ ਨਾਲ ਬਿਜ਼ਨਸ ਸ਼ੁਰੂ ਕਰ ਲੈਣਾ ਬਿਲਕੁਲ ਜੀ ਠੀਕ ਹੈ ਜੀ ਇੱਥੇ ਕਿਹੜੇ ਉਹਨਾਂ ਨੇ ਆਪਣੇ ਖੇਤਾਂ 'ਚ ਬੀਜੀਆਂ ਗਮਲੇ 'ਚ ਬੀਜ ਬੀਜ ਕੇ ਦਿਖਾਓ ਕਿੱਥੇ ਬੀਜਦੇ ਤੁਸੀਂ ਜੀ ਜੀ ਬਿਲਕੁਲ ਜੇ ਕਿਸਾਨਾਂ ਦੇ ਕੋਲ ਖੇਤ ਨੇ ਤਾਂ ਹੀ ਉਹ ਫਸਲਾਂ ਬੀਜਦੇ ਨੇ ਜੀ ਤੇ ਜੇ ਕਿਸਾਨਾਂ ਨੂੰ ਫਸਲਾਂ ਦਾ ਹੱਕ ਨਹੀਂ ਮਿਲਣਾ ਤੇ ਉਹਨਾਂ ਨੇ ਬਾਰਡਰਾਂ 'ਤੇ ਬੈਠ ਲਈਆਂ ਜਾ ਕੇ ਜੀ ਉਹ ਸ਼ੁਕਰ ਕਰੋ ਜੇ ਬਾਰਡਰਾਂ ਦੇ ਵਿਚਾਰੇ ਬੈਠੇ ਹੋਏ ਨੇ ਜੀ ਜੀ ਜੇ ਕਿਤੇ ਉਹਨਾਂ ਦਾ ਹੋਰ ਧੱਕਾ ਹੁੰਦਾ ਉਹਨਾਂ ਨੂੰ ਲੋਕਾਂ ਨੇ ਦਿੱਲੀ ਦੇ ਘਰ ਘਰ ਦੇ ਬਾਹਰ ਭੇਜਣਾ ਸੀ ਜੀ ਜੀ ਸੋ ਗੁਰਪ੍ਰੀਤ ਸਿੰਘ ਰੰਧਾਵਾ ਜੀ ਤੁਹਾਡਾ ਇਸ ਐਪੀਸੋਡ ਦਾ ਹਿੱਸਾ ਬਣਨ ਲਈ ਬਹੁਤ ਬਹੁਤ ਧੰਨਵਾਦ